अस्सलाम वालेकुम, क्या हाल है? ठीक है भैया? तबीयत से ठीक है? मैं हाँ मोहम्मद शहजाद, तो सारे पे यूट्यूब चैनल वेला मुंडा। बंदा धांधा पिया हुआ है ना, बड़े मज़े दे नाल, बड़ा गरम गरम पानी आता खड़ा हुआ है। अजकल वैसे भी थोड़ी सर्दी लगती है धांधे आया ना, धांधे दौरान गरम गरम पानी आता खड़ा होता है बड़ा मज़े नाल। तो यकदम मोटर बंद थी वे, तो यकदम जल्द ठंडा पानी आवे ना, सारा मज़ा किरकरा थी वे। पींदे तो सत बिस्मिल्ला, एक मग्गा खट्टी लस्सी दा। ओ बुलाकान को आखरी ते ट्राली दा जे जे बुलाकान को आखरी ते बुलाका आला दे, मैं सवेरे ट्राली ते लोड करवा के भिजवा देस। ठीक है, वो आ गए। ठीक हो गए, बस हुण नदीम कनेक्शन में बुला के पूछ गिंदा जो सीमेंट चामणा उसी तो बात हो चास। बुला कौन बार ऑर्डर दे आया से थाकू याद होसी तब होनी वो पूछ दे पेन के उना दा क्या पणे। उना को मैं आख दिते, उना के बुला के ट्राली दे लोड करवा के थारे घर भिजवा देसो। तो जिन आज तो सारे चैनल को सब्सक्राइब करनी की, तो जल्दी जल्दी सारे चैनल को सब्सक्राइब करो, क्योंकि सारे जल्दी जल्दी 5 लाख सब्सक्राइबर पूरे कराओ। 90,000 तो प्लस थी चुके हैं, 4,90,000 सब्सक्राइबर ठीक है, सिर्फ 10,000 सब्सक्राइबर बच गए। जल्दी जल्दी यार 5 लाख मेरे सब्सक्राइबर पूरे कराओ। कल परसों वाली वीडियो दे मैं को काफी सारे मेरे व्यूवर कमेंट की थी पहन, कोई एक कमेंट नहीं, हजारों ने कमेंट आना उस वीडियो दे तले। वो सारे आखी पहन के शहजाद भाई तुस अपनी बिल्ली दी वैक्सीन क्यों नहीं करवाई? मैं पूछा, मैं भी उन्दा मैं को नहीं पता कि वैक्सीन किस की थी दी। उन्होंने वाला मैं कमेंट सारे ने दसाया कि बिल्ली दी वैक्सीन, एक तो बिल्ली दी सेहत ठीक रह में दी, दूसरे नंबर ते बिल्ली दे नाखन ते आधे पहने दे जेड़े वाल होंदे ना, या जेड़ा चक पा दे कहीं कट काटी कर दे, तो उन्दे नाल इंसान को डायबिटीज़ के पता नहीं कड़ी बीमारी हूँ, मैं को याद कोई नहीं। और कमेंट मैं पढ़ी है ना भाई, वो बीमारी थी वही तो बड़ी खतरनाक होती है। तो तुम ये नहीं करो, अपनी बिल्ली को ना वैक्सीन करवा के नहीं, बिल्ली तो असा हे रखनी, तो इस वजह तो मैं के क्यों ना इन बारे अज पता करें। चलो ये तो दस दीते अभी वैक्सीन करवाना ठीक होंगे, लेकिन हम मैं ये पता कोई नहीं मेरे शहर चो वैक्सीन कितों मिलसी, डंगर वाले हॉस्पिटल चो मिलसी या पालतू जानवर को वरना पोसी। हूँ मैं कोई बिल्कुल भी आइडिया कोई नहीं, कहीं कहीं जोल के पुछते हैं वैक्सीन का नाम क्या है, तो सब व्यूअर ने सिर्फ एक कमेंट के दसा है कि इन वैक्सीन करवा गए, ना ही वैक्सीन का नाम दसाया आई वाला हूँ आपको टीका लगने वाला है। ठीक है ठीक है, वैसे इसने कल मुझे ना यहाँ पर ये देखे मेरे हाथ पर ये नाखन मारा है, ये जिसमें मैंने उंदरी मुंदरी डाली हुई है ना, ये इस उंगली के बिल्कुल करीब देखें आप ना, यहाँ पर एक नाखन मारा है इसने मुझे, अभी भी मारने की कोशिश कर रही है, नाखन मारती हो मुझे। ओए होए होए, फिर काटी करती हो, काटी करते हो आगे से, काटी करते हो आगे, तमीज नहीं है आपको, बड़े छोटे की तमीज नहीं है आपको, हैं हैं हैं। मैं आपको टीका लगवाता हूँ। अरे यार दिया तक को छुट्टी थी क्या नहीं, तय को क्यों छुट्टी थी ये हैं, लग लगता है तू भाज जा स्कूल है ना, भाज जा। हाँ पूरे स्कूल है कहीं को छुट्टी कह नहीं थी, ए भाज जाए स्कूल। यह साढ़े चौक मुंडे दा जानवर वाला हॉस्पिटल, सामने बोर्ड लगा खड़े, रस्ता मेरे ख्याल है ना, मैं इडू एक रास्ता बड़ा ख़राब थी आप। ओए होए होए, ये सामने वाला बोर्ड लगा खड़ा ना, ये सामने सड़क पी थी, ये सारे चौक मुंडे की हालत थी वे जानवर वाले हॉस्पिटल की, वो सामने वाली नाली जी है ना, उतना मेरे मोटरसाइकिल का टायर फस गए थी, तो एडू तो बन नहीं आ सकते, ये हूँ क्या करूँ यार। इन कर मोटरसाइकिल उत्तू बुला के, उत्थू बुला के उत्थू इन मुड़ते हैं, क्योंकि इतू तो रास्ता बिल्कुल ख़राब थी आप ना। जुल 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 जुल, मेरे एक हाथ चल दे कैमरा है पिया, तो एक हाथ के मोटरसाइकिल है तो बड़ा मुश्किल चलता पे। या अल्लाह खैर, या अल्लाह खैर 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 खैर, चढ़ गए चढ़ गए चढ़ गए चढ़ गए चढ़ गए। हाँ ठीक है ठीक है, ये जो सोलंग दो तू थींदे होया, मेन रास्ता वो है पिया ना, जेडे रस्ते तो पहले वहदा पिया हॉस्पिटल का रास्ता वो है, ये पे रास्ता महल्ले का, कितना प्यारा रास्ता है पिया माशाल्लाह, इतों तो मैं मज़ा आता पे। हूँ असं इधर थले लाने ये इतों इडू मुड़ के वाल सीधे जानवर वाले हॉस्पिटल में, यही है जनाब जानवरों के लिए अस्पताल, इतना आ गया सा। अस्सलाम वालेकुम सर जी। क्या हाल है जी? ठीक हो? तबीयत से ठीक है सर, मिजाज वीडियो नॉट अलाउड था नहीं? नहीं पना ही ना। चलो कौन डॉक्टर साहब जेडे पर बैठा जी? ओके ओके, डॉक्टर साहब इडू बैठे थे, डॉक्टर साहब जेडे हैं। अस्सलाम वालेकुम सर। वालेकुम अस्सलाम सर। सही अस्सलाम वालेकुम डॉक्टर साहब, क्या हाल है सर? ठीक हो? अल्हम्दुलिल्लाह सही। सर ही में एक साढ़े को ले पे एक पालतू बिल्ली छोटी जी है पे,
ਤੇ ਅਸਾਂ ਚਾਹੁੰਦੇ ਹਾਂ ਕਿ ਕੋਈ ਵੈਕਸੀਨ ਕਰਾਉਣ ਜਿਹੜੀ ਬਈ ਉਹ ਨਾਖਨ ਮਾਰੇ ਸਕੂੰ ਜਾਂ ਉਹ ਕਾਟੀ ਕਰ ਗਈ ਨਾ ਤਾਂ ਜਿਹੜਾ ਨਾ ਇਨਸਾਨ ਕੋ ਬਿਮਾਰੀ ਥੀ ਵੈਂਦੀ ਤਾਂ ਉਹ ਨਾ ਥੀਵੇ ਤਾਂ ਉਹ ਸਭ ਉਹਦੇ ਬਾਰੇ ਥੋੜ੍ਹੀ ਮਾਲੂਮਾਤ ਦਿਓ ਬਿੱਲੀ ਥੀ ਤੁਹਾਡੇ ਕੋਲ ਗਹਿਣਾ ਅੱਛਾ ਪਹਿਲੇ ਤੁਹਾਡੇ ਕੋਲ ਗਹਿਣਾ ਵਾਲਾ ਚੈਕਿੰਗ ਤੋਂ ਬਾਅਦ ਦੱਸੇ ਸੋ ਠੀਕ ਹੋ ਗਿਆ ਸਰ ਮਿਹਰਬਾਨੀ ਹਾਂ ਹਲੇ ਇਹ ਛੋਟੀ ਵੈਸੇ ਨਾ ਠੀਕ ਹੋ ਗਿਆ ਥੈਂਕ ਯੂ ਸਰ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ ਜੀ ਸਰ ਮੁਹੰਮਦ ਸ਼ਹਿਜ਼ਾਦ ਅਤੇ ਉਹ ਆਦਨ ਬਿੱਲੀ ਦੀ ਉਮਰ ਦੇਖ ਸੋ ਬਿੱਲੀ ਦੀ ਏਜ ਦੇਖਣ ਦੇ ਬਾਅਦ ਬਲਾ ਡਿਸੀਜਨ ਗਿਣਸੋ ਕਿ ਇਹ ਬਿੱਲੀ ਕੋ ਕਿਹੜੀ ਵੈਕਸੀਨ ਲੱਗਸੀ ਤਾਂ ਅੱਜ ਤਾਂ ਖੈਰ ਨਹੀਂ ਸੁਣਿਆ ਨਾ ਕਿਉਂਕਿ ਹੁਣ ਮੈਂ ਤਾਂ ਆਇਆ ਵਾ ਦਾਂ ਵੱਲ ਵਾਪਸ ਸਪੈਸ਼ਲ ਨਿੰਮੀ ਮੈਂ ਤਾਂ ਸੁਬਹ ਇਨਸ਼ਾਅੱਲਾ ਵੱਲ ਬਿੱਲੀ ਕੋ ਕਹਿੰਦਾ ਸੀ ਥੈਂਕ ਉਮੇਰ ਅਤੇ ਮੈਂ ਡਾਕਟਰ ਸਾਹਿਬ ਕੋ ਚੈੱਕਅਪ ਕਰਵਾ ਕੇ ਅਤੇ ਵੱਲ ਉਹਦੀ ਵੈਕਸੀਨ ਕਰਵਾਇਆ ਸੋ ਇਨਸ਼ਾਅੱਲਾ ਚਲੋ ਪਤਾ ਤਾਂ ਲੱਗ ਗਿਆ ਨਾ ਬਈ ਇੱਥੇ ਹੋਣੀ ਕਿੱਥੋਂ ਅਤੇ ਮਿਲਣੀ ਕਿੱਥੋਂ ਅਤੇ ਕਿਆ ਸੀਨ ਹੈ ਪਿਆ ਸਾਰੀ ਡਿਟੇਲ ਮਿਲ ਗਈ ਹੈ ਮੇਰਾ ਇੱਕ ਆਈਡੀਆ ਆਏ ਪਿਆ ਕਿਉਂਕਿ ਜਾਨਵਰ ਹੋਸਪਿਟਲ ਹੁੰਦਾ ਹੀ ਇਸੇ ਜਾਨਵਰਾਂ ਵਾਸਤੇ ਨਾ ਅਤੇ ਮੈਂ ਮੇਰੇ ਮਾਇੰਡ 'ਚ ਆਈ ਕਿ ਯਾਰ ਇਹ ਇਹਦੀ ਮਾਲੂਮਾਤ ਮੈਂ ਕਿੱਥੋਂ ਜਾਨਵਰ ਹੋਸਪਿਟਲ 'ਚੋਂ ਹੀ ਮਿਲ ਸਕਦੀ ਹੈ ਹੁਣ ਆ ਚੁੱਕਾ ਮੈਂ ਆਪਣੇ ਚੌਂਕ ਮੁੰਡੇ ਦੀ ਗੱਲਾਂ ਮੰਡੀ ਦੇ ਵਿੱਚ ਅਤੇ ਤੁਹਾਨੂੰ ਆਪਣੇ ਗੱਲਾਂ ਮੰਡੀ ਦੇ ਹਾਲ ਵੱਲ ਸੁਣ ਲੈਣਾ ਕਿ ਇੱਥਾਂ ਕਪਾਹ ਦਾ ਸੀਜ਼ਨ ਚੱਲਦਾ ਪਿਆ ਅਤੇ ਕਪਾਹ ਦੇ ਅੱਜ ਕੱਲ੍ਹ ਕਿਆ ਰੇਟ ਚੱਲਦੇ ਪੈਣ ਅਤੇ ਕਿਹੜੀ ਕਿਹੜੀ ਜਨਾਸ ਚੱਲਦੀ ਪਈ ਹੈ ਜਿਹੜੇ ਕਾਰੋਬਾਰੀ ਹਜ਼ਰਾਤ ਹੋ ਸਨ ਖਾਸ ਤੌਰ 'ਤੇ ਇਸ ਕੰਮ ਦੇ ਨਾਲ ਰਿਲੇਟਡ ਉਹਨਾਂ ਕੋਲ ਇਹ ਵੀਡੀਓ ਕਾਫੀ ਇੰਟਰਸਟਿੰਗ ਅਤੇ ਦਿਲਚਸਪ ਲੱਗਦੀ ਕਿਉਂਕਿ ਇੱਥਾਂ ਮੈਂ ਤੁਹਾਨੂੰ ਕੋਈ ਇਹਨਾਂ ਦੇ ਹਾਲ ਵੱਲ ਵੀ ਸੁਣਵਾ ਨਾ ਕਿ ਸਾਰੀ ਗੱਲਾਂ ਮੰਡੀ ਦੇ ਅੱਜ ਕਿਆ ਸਿਚੁਏਸ਼ਨ ਅਤੇ ਕਿਆ ਪੋਜੀਸ਼ਨ ਹੈ ਮਾਸ਼ਾ ਅੱਲਾ ਗੰਦਮ ਦੀ ਲੋਡਿੰਗ ਥੀਂਦੀ ਪਈ ਹੈ ਕਪਾਸ ਦੀ ਵੀ ਲੋਡਿੰਗ ਥੀਂਦੀ ਪਈ ਹੈ ਲੋਕ ਖਰੀਦ ਕਰਦੇ ਪੈਣ ਪਰ ਰੋਕਤ ਕਰਦੇ ਪੈਣ ਅੱਜ ਕਾਫੀ ਰੌਣਕ ਹੈ ਵੀ ਮਾਸ਼ਾ ਅੱਲਾ ਮੰਡੀ ਦੇ ਵਿੱਚ ਕਪਾਹ ਬਾਜਰਾ ਅਤੇ ਗੰਦਮ ਹਰ ਚੀਜ਼ ਦਰੀਹਾਂ ਦਰੇਬ ਨਜ਼ਰ ਆਉਂਦੀ ਪਈ ਹੈ ਜਿਵੇਂ ਫਿਰਦੇ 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 ਅਸਾਂ ਹੁਣ ਪਹੁੰਚ ਚੁੱਕੇ ਹਾਂ ਆਪਣੀ ਆਪਣੇ ਦੁਕਾਨ 'ਤੇ ਆਪਣੇ ਆਫਿਸ ਅਤੇ ਪਿੱਛੇ ਤੱਕ ਮੈਂ ਮੰਡੀ ਦੇ ਰੇਟ ਦਾ ਹਾਲ ਵੱਲ ਗਿਣ ਕੇ ਦੇਣਾ ਕਿ ਮੰਡੀ ਕਿਆ ਰੇਟ ਚੱਲਦੇ ਪੈਣ ਮਜ਼ਾ ਆ ਲੈ ਥੋੜ੍ਹਾ ਕੋ ਨਾ ਮਿਲ ਸਕਦੇ ਕਹਿ ਕੋ ਮਿਲ ਸੋ ਅਸਲਾਮ ਅਲੈਕੁਮ ਮਾਮੂ ਜੀ ਸੋਰੀ ਹੁਣ ਸਰਜਾ ਆ ਗਏ ਹੁਣ ਤੂੰ ਚਾਚੂ ਹੈ ਮੇਰਾ ਇਹ ਜਿਹੜੇ ਸਾਹਮਣੇ ਬੈਠੇ ਹੋਏ ਨਾ ਇਹ ਦੋਹਾਂ ਭਰਾ ਆਏ ਵੇ ਇਹ ਸਰਜਿਆਂ ਦੇ ਵਿੱਚ ਇਹ ਚਾਚਾ ਹੁੰਦਾ ਉਹ ਮਾਮਾ ਆਉਂਦਾ ਅਤੇ ਗਰਮੀਆਂ ਦੇ ਵਿੱਚ ਉਹ ਮਾਮਾ ਹੁੰਦਾ ਇਹ ਚਾਚਾ ਆਉਂਦਾ ਠੀਕ ਹੈ ਹੁਣ ਤੁਸੀਂ ਕਿਆ ਆਏ ਮੇਰੇ ਤੁਸੀਂ ਹੁਣ ਮੇਰੇ ਚਾਚੇ ਵੇ ਅਤੇ ਤੁਸੀਂ ਮੇਰੇ ਮਾਮੇ ਆਏ ਵੇ ਮਾਮੇ ਨਹੀਂ ਮੇਰੇ ਮਾਮੇ ਦਾ ਅੱਜ ਕੱਲ੍ਹ ਜਿਹੜਾ ਨਾ ਮੁੱਛ ਤੋਂ ਹੱਥ ਨਹੀਂ ਲਾਉਂਦਾ ਇਹਨੇ ਕਿਆ ਮਾਮਲੇ ਜੀ ਦੱਸੋ ਅੱਲਾ ਤੱਕ ਹਰ ਮੁਸਲਮਾਨ ਕੋ ਦਰੇ ਦੇਵੇ ਅੱਲਾ ਤੇਕੋ ਦਰੇ ਦੇਵੇ ਠੀਕ ਹੈ ਆਮੀਨ ਬਾਗਲ ਇੱਕ ਹੈ ਬੇ ਨਾ ਅਸੇ ਤੇਰੇ ਕੋਈ ਲੱਗਦੇ ਕੋਈ ਬਿਗਾਣੇ ਤੇਰੇ ਗੱਲ ਮੈਂ ਤਾਂ ਇੱਕ ਜਿਹੜਾ ਚਾਚਾ ਚਾਚੇ ਕਣ ਦੂ ਵਾਰੀ ਚਾ ਚਾ ਕਰੋਲਾ ਚਾਚਾ ਬਣਦਾ ਵਾਹ ਚਾ ਚਾ ਮਾਮਾ ਮੇਰੇ ਮਕਾਨ ਹਾਲੀ ਫਾਈਨਲ ਥੈ ਕੋਈ ਨੀ ਛੋਟੇ ਸ਼ੁਰੂ ਕਰਦੇ ਪਏ ਮਤਲਬ ਢਾਂਚਾ ਤਾਂ ਬਣ ਗਏ ਫਿਨਿਸ਼ਿੰਗ ਥੀਂਦੀ ਪਈ ਵਿੱਚ ਮਾਰਬਲ ਸ਼ਾਰਬਲ ਤੇ ਸ਼ੀਸ਼ੇ ਮੀਸ਼ੇ ਤੇ ਟੀ ਮਟਾਰ ਤੇ ਉਹਦੇ ਵਾਸਤੇ ਅੱਲਾ ਤਾਲਾ ਉਹ ਕਾਮਯਾਬ ਕਰੇ ਛੋਟੇ ਤੋਂ ਸ਼ੁਰੂ ਕਰਦੇ ਅੱਛਾ ਤੇ ਹੁਣ ਉਹ ਜਿਹੜਾ ਇੱਥੋਂ ਕੰਮ ਕਰਦੇ ਏਸੀ ਫਰਿੱਜ ਨਾਲ ਏਸੀ ਫਰਿੱਜ ਵਾਲੇ ਤੇ ਜਿਹੜਾ ਨਾ ਉਹਦੇ ਸਟਾਰਟ ਕਰ ਛੋੜੇ ਸੇ ਲੇਕਿਨ ਇਹ ਕਿ ਉਹਦਾ ਹਲੇ ਮੁਕੰਮਲ ਕੋ ਨਹੀਂ ਥੇ ਮੁਕੰਮਲ ਇੱਕ ਦਫਾ ਮੈਂ ਦੇਤੀ ਸੇ ਉਹਦੇ ਕੱਟ ਕੱਟ ਚਲੋ ਮੁਕੰਮਲ ਕਰਕੇ ਪਿੱਛੇ ਸ਼ਾਦੀ ਖੜਕਾਂਦੇ ਪਏ ਦੋਹਾਂ ਦੇ ਇਕੱਠੇ ਹਲ ਇਕੱਠੇ ਇਕੱਠੇ ਖੈਰ ਹੋ ਬਸ ਅਸਲ ਵਾਲ ਮੋਰੀ ਨੂੰ ਬੋਰੀ ਅੱਜ ਕਿਉਂ ਮੋਰੀ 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 ਦਾ ਬਸ ਅਸਲ ਸਭ ਦਾ ਗੋਣ ਤੁਸਾਂ ਦਾ ਗੋਣ ਤੁਸਾਂ ਹੋ ਸਤ ਸ਼ਾਦੀ ਥੀ ਸੇ ਮੇਰੀ ਪਠਾਨ ਵੀਰਾ ਹੈ ਸਾਬਿਰ ਖਾਨ ਦਾ ਨਾਂ ਹੀ ਵੇ ਤੇ ਮੈਂ ਮੰਡੀ ਜਲੇ ਕੰਮ ਸਿੱਖਣ ਆਇਆ ਮੀਨਾ ਤਾਂ ਮੇਰਾ ਇਹਦੇ ਨਾਲ ਬੜੀ ਪਿਆਰੀ ਤੇ ਅੱਛੀ ਸਲਾਮ ਦੁਆ ਆਈ ਤੇ ਬੜਾ ਹੀ ਸ਼ੁਗਲੀ ਬੰਦਾ ਖਾਨ ਸਾਹਿਬ ਇਹ ਦੱਸੋ ਅੱਜ ਮੰਡੀ ਚ ਕਪਾਹ ਦਾ ਕਿਆ ਰੇਟ ਚੱਲੇ ਨਹੀਂ ਸੁਣਿਆ ਗੰਦਮ ਦਾ ਕਿਆ ਰੇਟ ਚੱਲੇ ਕਪਾਹ ਦਾ ਕਈ ਬੈਗ ਲੋ ਪੁੱਛਦਾ ਰੇਸ ਦੇ ਰੇਸ ਹਯਾਤੇ ਹੋਈ ਮਾਮਾ ਜਿੰਦਾ ਰਹੇ ਇਹ ਵੀ ਮਾਮੂ ਹੀ ਵੇ ਅੱਛਾ ਤੁਸਾਂ ਸੋ ਵੀ ਮੰਡੀ ਚਿੰਦੇ ਇਤਨੇ ਮਾਮੂ ਨੇ ਮੰਡੀ ਜਿਤਨੇ ਵੀ ਹਨ ਤਕਰੀਬਨ ਨਾ ਸਾਰਿਆਂ ਦੇ ਵਿੱਚ ਰਿਲੇਸ਼ਨ ਮੇਰਾ ਮਾਮੂ ਵਾਲਾ ਬਣਿਆ ਹੋਏ ਤਾਂ ਇਹ ਮੇਰਾ ਮਾਮੂ ਯਾਸਿਨ ਹੋਟਲ ਵਾਲਾ ਮਸ਼ਹੂਰ ਹੈ ਪਿਆ ਪੂਰੀ ਮੰਡੀ ਦੇ ਵਿੱਚ ਮਾਮੂ ਹਲਵਾ ਸ਼ਲਵਾ ਪਿੱਛੇ ਹਲਵਾ ਸ਼ਲਵਾ ਬਾਹੋਂ
ਬਣਦਾ ਪੈ ਜ਼ਬਰਦਸਤ ਮਾਮੂ ਮਰੇ ਦਾ ਨਾ ਮੰਡੀ ਦੇ ਵਿੱਚ ਇਹ ਸੋਨ ਹਲਵਾ ਬੜਾ ਮਸ਼ਹੂਰ ਹੈ ਜਿਹੜਾ ਹੁਣ ਬਣਦਾ ਪੈ ਕੜਾਹ ਚੜਿਆ ਖੜੇ ਮਾਮੀ ਦਾ ਕਿਆ ਮਾਮਲਾ ਹੈ ਇੱਕ ਕੱਪ ਚਾਹ ਦਾ ਤੇ ਇੱਕ ਪਲੇਟ ਹਲਵੇ ਦੀ ਜ਼ਰੂਰ ਖਾਸੋ ਤੁਹਾਨੂੰ ਪਤਾ ਲੱਗ ਸੀ ਕਿ ਕਿਤਨਾ ਟੇਸਟੀ ਹੈ ਪਿਆ ਮਜ਼ਾਕ ਤੋਂ ਹਟ ਕੇ ਇਹ ਬਹੁਤ ਜ਼ਿਆਦਾ ਟੇਸਟੀ ਹੈ ਪਿਆ ਅਗਰ ਤੁਹਾਡਾ ਮੰਡੀ ਗੁਜ਼ਰ ਥੀ ਵੇ ਜਾਂ ਸਾਡੇ ਸ਼ਹਿਰ ਗੁਜ਼ਰ ਥੀ ਵੇ ਨਾ ਇੱਕ ਵਾਰੀ ਹਲਵਾ ਟੇਸਟ ਜ਼ਰੂਰ ਦੇਖੋ ਪਤਾ ਲੱਗ ਸੀ ਕਿਤਨਾ VIP ਹੈ ਮਾਸ਼ਾਅੱਲਾ ਇਹ ਕਪਾਹ ਕਾਫੀ ਖੂਬਸੂਰਤ ਹੈ ਪਈ ਤੇ ਕਾਫੀ ਚਿੱਟੀ ਤੇ ਬੱਗੇ ਬੱਗੇ ਕਪਾਹ ਹੈ ਪਈ ਚਾਚੂ ਇਹ ਕਪਾਹ ਦਾ ਕਿਆ ਰੇਟ ਹੈ ਕਿਆ ਵਿਕੀ ਹੈ ਕਿਆ ਰੇਟ ਤੇ ਵਿਕੀ 8200 8200 ਰੁਪਏ ਮਾਸ਼ਾਅੱਲਾ ਕਪਾਹ ਹੈ ਸੋਹਣੀ ਹੈ ਇਹ ਮੇਰੀ ਮੋਟਰਸਾਈਕਲ ਦਾ ਪੁਰਾਣਾ ਅਪਲਾਈਡ ਫਾਰ ਕਾਫੀ ਖਰਾਬ ਥਿਆ ਵਾ ਜਿੱਥੇ ਰੰਗ ਲੈ ਗਏ ਦਾ ਤਾਂ ਮੈਂ ਕਿਹਾ ਅੱਜ ਨਵੇਂ ਲਵਾਉਂ ਲੇਕਿਨ ਨਵਿਆਂ ਦਾ ਕਲਰ ਵੀ ਚੇਂਜ ਹੈ ਪਿਆ ਗ੍ਰੀਨ ਕਲਰ ਹੈ ਚੱਲ ਪਿਆ ਪਹਿਲੇ ਹਮ ਰੈੱਡ ਜ਼ਿਆਦਾ ਪਿਆਰੇ ਲੱਗਦੇ ਹਨ ਕਿਉਂਕਿ ਅੱਗੇ ਰੈੱਡ ਆਉਂਦਾ ਨਾ ਤਾਂ ਇਹਦੇ ਨਾਲ ਮੈਚਿੰਗ ਥੀ ਪੈਂਦੀ ਰੈੱਡ ਲਾਈਟ ਨਾਲ ਇਸ਼ਾਰਿਆਂ ਨਾਲ ਤਾਂ ਹੁਣ ਇਹ ਗ੍ਰੀਨ ਥੋੜ੍ਹਾ ਓਵਰ ਲੱਗ ਸੀ ਲਾਈਟ ਦੇ ਉੱਤੇ ਵੀ ਗ੍ਰੀਨ ਕਲਰ ਹੈ ਇਹਦੇ ਉੱਤੇ ਵੀ ਗਲੀ ਕੰਟਰਾਸਟ ਬਣ ਗਿਆ ਪਹਿਲੇ ਰੈੱਡ ਆਈ ਪਿਆ ਰੈੱਡ ਜ਼ਿਆਦਾ ਪਿਆਰ ਲੱਗਦਾ ਹੈ ਲੇਕਿਨ ਇਹ ਕਿ ਚਲੋ ਹੁਣ ਕੰਟਰਾਸਟ ਬਣ ਗਿਆ ਦੋਵਾਂ ਦਾ ਆਪਸ ਵਿੱਚ ਥੈਂਕ ਯੂ ਸਰ ਬਹੁਤ ਸ਼ੁਕਰੀਆ ਮਿਹਰਬਾਨੀ ਤੁਹਾਨੂੰ ਯਾਦ ਹੋ ਸੀ ਕੱਲ੍ਹ ਇਸ ਬਾਬੇ ਜੀ ਦੇ ਕੋਲੋਂ ਅਸਾਂ ਇੱਕ ਵੱਡਾ ਸਿਲੰਡਰ ਗਿਣ ਗਿਆ ਸੀ ਬਾਬੇ ਜੀ ਕਿਤਨੇ ਕਿਲੋ ਦਾ ਆਈ 11.5 ਕਿਲੋ ਵਾਲਾ ਤਾਂ ਭਰਵਾਵਣ ਇਹ ਆਇਆ ਸੀ ਲੇਕਿਨ ਇਹ ਕਿ ਬਲ ਬਾਬੇ ਜੀ ਨੇ ਸਾਨੂੰ ਵੱਡਾ ਸਿਲੰਡਰ ਦਿੱਤਾ ਸੀ ਅਤੇ ਇਹ ਇੱਥੇ ਖਾਲੀ ਰੱਖ ਗਿਆ ਸੀ ਤਾਂ ਬਾਬੇ ਜੀ ਨੇ ਮੇਰੇ ਕੋਲ ਆਵਾਜ਼ ਮਾਰੀ ਵਹਿੰਦੀ ਜਹਾਂ 'ਤੇ ਮੈਂ ਕੋਈ ਯਾਦ ਕੋਈ ਨਹੀਂ ਤੂੰ ਆਖੇ ਸਿਲੰਡਰ ਕੀਤੀ ਵਨ ਕਿਉਂਕਿ ਇਹ ਇੱਥੇ ਹੀ ਪਏ ਸੀ ਖਾਲੀ ਬਾਬੇ ਨੇ ਬੱਧਾਂ ਕਿਵੇਂ ਇੱਕ ਕੋਈ ਸੇਵਾ ਦਿਓ ਨਾ ਜਿਹੜੀ ਸ਼ਾਲ ਬੱਧਾਂ ਇੱਕ ਮੈਂ ਅੱਗੇ ਸਾਰਾ ਛੋਟਾ ਸਿਲੰਡਰ ਆਉਂਦਾ ਸੀ ਸਾਨੂੰ ਹਫ਼ਤੇ ਦੇ ਵਿੱਚ ਇੱਕ ਦਫ਼ਾ ਜਾਂ 2 ਦਫ਼ਾ ਵੀ ਬਾਅਦ ਟਾਈਮ ਭਰਾਉਣਾ ਪਾਉਂਦਾ ਸੀ ਤਾਂ ਵੱਲ ਅਸਾਂ ਕਿ ਇੱਕੋ ਵੱਡਾ ਹੋਵੇ ਜਿਹੜਾ ਕਮ ਅਜ਼ ਕਮ ਮਹੀਨਾ 2 ਤਾਂ ਕੱਢ ਵਜੇ ਨਾ ਇਹ ਡੇਲੀ ਦੇ ਟਿੰਡਨ ਹੋਈ ਨਾ ਹੋਵੇ ਤਾਂ ਇਸ ਵਜ੍ਹਾ ਤੋਂ ਨਾ ਇਹ ਵੱਲ ਭਰਵਾਇਆ ਕੋਈ ਨਾ ਅਸੀਂ ਇੱਥੇ ਹੀ ਰੱਖ ਗਿਆ ਸੀ ਬਹੁਤ ਸ਼ੁਕਰੀਆ ਜੀ ਇਹਦੇ ਨਾਲ ਬਣੇ ਨੇ ਇੱਕੋ ਨਾ ਜੀ ਨੇ ਬਹੁਤ ਸ਼ੁਕਰੀਆ ਬਾਬਾ ਜੀ ਨੇ ਬੰਨ ਕੇ ਦਿੱਤਾ ਹੁਣ ਢਾਂਦਾ ਵੀ ਨਹੀਂ ਤਕੜਾ ਠੀਕ ਬਾਬਾ ਜੀ ਬਹੁਤ ਸ਼ੁਕਰੀਆ ਮਿਹਰਬਾਨੀ ਬਹੁਤ ਸ਼ੁਕਰੀਆ ਥੋੜ੍ਹੇ ਦੀਵਾਰਾਂ ਪਹਿਲੇ ਮੈਂ ਬੁਲਾਕਾਂ ਦਾ ਆਰਡਰ ਦੇ ਗਿਆ ਆਮੀ ਤਾਂ ਹੁਣ ਉਸੇ ਫੈਕਟਰੀ ਦੇ ਵਿੱਚ ਮੌਜੂਦ ਹਾਂ ਪਿਆ ਸਾਡੇ ਬੁਲਾਕ ਬਿਲਕੁਲ ਤਿਆਰ ਹਨ ਪਏ ਜਿੱਥੇ ਇਹ ਹਾਲੇ ਹਨ ਪਏ ਗਿੱਲੇ ਜਿੱਥੇ ਪਏ ਇਹ ਗਿੱਲੇ ਹਨ ਪਏ ਉਹ ਫੁੱਲ ਖੁਸ਼ਕ ਥੈ ਪੈਣ ਲੇਕਿਨ ਉਹ ਸਾਡੇ ਨਹੀਂ ਉਹ ਵਾਲੇ ਸਾਡਨ ਅਤੇ ਇਹ ਵਾਲੇ ਸਾਡਨ ਇਹ ਵੀ ਗਿੱਲੇ ਹਨ ਪਏ ਉਹ ਵੀ ਗਿੱਲੇ ਹਨ ਪਏ ਅਤੇ ਦੁਬੈ ਵੀ ਬਣੇ ਪੈਣ ਇਹ ਵੀ ਗਿੱਲੇ ਹਨ ਪਏ ਅਸਾਂ ਇਹਨਾਂ ਕੋਲ 2000 ਬੁਲਾਕਾਂ ਦਾ ਆਰਡਰ ਦੇ ਗਿਆ ਸੀ ਅਤੇ ਮੈਂ ਕੁਝ ਸੁਬਹ ਫੋਨ ਕੀਤਾ ਨਾ ਕਿ ਭਾਈ ਬੁਲਾਕ ਤੁਹਾਡੇ ਬਣੇ ਪੈਣ ਖੁਸ਼ਕ ਥੀਂਦੇ ਪੈਣ ਤੋਂ ਇੱਕ ਦੂਰੀ ਵਾਰ ਤੱਕ ਅਸਾਂ ਤੁਹਾਡੇ ਘਰ ਪੁੱਛਵਾ ਦੇਸੂ ਚਲੋ ਮੈਂ ਕਿ ਠੀਕ ਹੈ ਤਾਂ ਮੈਂ ਕਹਿੰਦਾ ਹੁਣ ਇਹਨਾਂ ਕੋਲ ਪੁੱਛੀ ਵਜਾਂ ਲੇਕਿਨ ਇਹ ਕਿ ਹੁਣ ਇਹਨਾਂ ਦੀ ਫੈਕਟਰੀ 'ਚ ਕੋਈ ਵੀ ਕੋਈ ਨਹੀਂ ਸੁਨਸਾਨ ਪਈ ਹੈ ਫੈਕਟਰੀ ਸ਼ਰਾਜ਼ੀ ਓਏ ਔਰ ਇਹ ਗੱਲ ਸੁਣੇ ਮੇਰੀ ਇਹ ਕੰਮ ਹੈ ਤਲੇ ਆ ਨਾ ਤਲੇ ਦੱਸੇ ਨਾ ਤਾਂ ਉੱਥੇ ਉੱਤੇ ਆਵਾਂ ਇੱਥੋਂ ਨਾ ਪਾਗਲ ਆ ਉਡੂ ਆ ਸੀੜੀ ਕੋਲ ਆ ਇਡੂ ਕਿਡਵਾਦਾ ਪੈ ਤੇਰਾ ਦਿਮਾਗ ਪਟੇ ਚ ਦੱਸ ਇਹ ਹਾਲ ਹੀ ਵੇ ਮੈਂ ਕੋ ਆਖਿਆ ਤੱਲਿਆ ਮੇਰੀ ਗੱਲ ਸੁਣੋ ਇੱਥੋਂ ਲਾਉਂਦਾ ਪਿਆ ਤੇ ਮੇਰਾ ਪੋਤਰੇ ਆਖਰੀ ਦਫ਼ਾ ਲਾਵੇਂ ਹਵਾਲੇ ਤੋਂ ਮੈਂ ਮਮਾ ਲੈ ਪਿਆਲਾ ਛੱਡੋਗੀ ਪਿਆਲਾ ਛੱਡੋਗੀ ਤੂੰ ਆਪਣੀ ਬੁਰੀ ਆਵਾਜ਼ ਨਾ ਸੁਣਵਾ ਮੇਰੇ ਕੋਲ ਇਵੇਂ ਹੈ ਕਿ ਉਹ ਮੇਰੇ ਯਾਰ ਨਹੀਂ ਬੈਠੇ ਭੁੱਲ ਵਾਲੇ ਮੁਸੱਲੀ ਭਰਾ ਮੇਰੇ ਯੈਸ ਉਹਨਾਂ ਦੀ ਬਿਜਲੀ ਖਰਾਬ ਹੈ ਲੱਗਾ ਮੈਨੂੰ ਉਹਨਾਂ ਕੋਲ ਉਹਨਾਂ ਦੀ ਬਿਜਲੀ ਸੈੱਟ ਕੀਤਾ ਤਾਂ ਉਹਨਾਂ ਕੋਲ ਪੈਸੇ ਨਹੀਂ ਗਿਣਨੇ ਠੀਕ ਹੈ ਸਾਡੀ ਬਿਜਲੀ ਲਾਉਣੀ ਹੈ ਬਿਜਲੀ ਉੱਥੇ ਲਾਉਣੀ ਮਜਾਲ ਹੈ ਸਹੀ ਠੀਕ ਹੈ ਉਹਨਾਂ ਦੇ ਉਹਦੇ ਸੁਣ ਨਾ ਉਹਦੀ ਉਹ ਤਾਰ ਬੋਰਡ ਹਰ ਸ਼ੈ ਇਹਦੇ ਦੇ ਬਾਏ ਕੁੜੇ ਕੋ ਤੁਸੀਂ ਦੁਹਾਂ ਕੋ ਲੋਫਰੀ ਦੇ ਇਲਾਵਾ ਕੋਈ ਕੰਮ ਕੋਈ ਨਹੀਂ ਸਮੋਸੇ ਹੁਣੇ ਕੋ ਖੜਾ ਅੰਦਰ ਸਵੇਰ ਸ਼ਾਮ ਹੋਟਲ ਚਿੱਕੀ ਵਦਾ ਹਾਂ ਨਾ ਖੜਾ ਇਕੋ ਤੂੰ ਖੜਾ ਹੁਣ ਤੂੰ ਖਾਏ ਨਾ ਹੁੰਦਾ ਗੰਦੀ ਤੇਰਾ ਨਾ ਕਿਵੇਂ ਜਿਵੇਂ ਸੁਬੀ ਮੋਈ ਪਈ ਹੋਵੇ ਆ ਜੁਗਤ ਨਾ ਬੰਦ ਕਰ ਗਈ ਖੜ ਮੈਂ ਗਰੀ ਖੜਈ ਆ ਜੁਗਤ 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 ਨਾ ਨਾ ਦੀ ਆ ਠੀਕ ਹੈ ਜੁਗਤ ਅੱਛਾ ਜੁਗਾ ਨਾ ਨਾ ਕੋਈ ਨਾ ਕੋ ਨਾ ਕਾਨ ਬਤੇ ਕਿਵੇਂ ਕਿਵੇਂ ਜਿਵੇਂ ਵੇਲੇ ਰਕਵੇ ਦੇ ਬਾਗ ਬੈਠਾ ਹੋਇਆ ਤੇ ਨੱਕ ਜਿਵੇਂ ਕੁਲਫੀ ਹੈ ਕਾਨ ਨਾ ਕਿਵੇਂ ਫੁੰਦੋ ਲੱਗ ਰਿਹਾ ਨਾ ਪੱਟਾ ਪੀ ਕੀ ਪੱਟਾ ਪੀ ਉਹਨਾਂ ਦੀ ਬਿਜਲੀ ਸੈੱਟ ਕੀਤੇ ਪੈਸੇ ਨਾ ਕਿਨੇ
ठीक है भाई थोको अपडेट देवा कि जेडे साडे बुजुर्ग फौत थयान पिछले दीवारा च अज तू एक हफ्ता पहले तुसा वीडियो दिठी होसी शायद ते सुबह उना दी कुलखानी है पई। अगर तुसा कुलखानी ते आणा हो तो सत बिस्मिल्लाह कुलखानी ते आसो, नहीं आ सकदे तो वल तुसा उना वास्ते ढेर सारे दुआई करे सो ताकि अल्लाह पाक उना को जन्नतुल फिरदौस च आला मकाम अता फरमावे। बहुत मेहरबानी होसी तुहाडी अगर तुसा दुआ कर सक। मेरे ठेकेदार साहब भी अजकल छुट्टियां ते पे तकरीबन एक हफ्ते तो मेरे घर दे विच काम कोई नहीं करेंदे पे, उन्हां दी कोई मसरूफियात आई, उन्हां दी कोई जाती परसनल मसरूफियात आई, वो उत्थां बिजी हैं पे। तो मैं अज उन्हां को सुबह कॉल कीती आई, मैं पूछा है कि मैं के नदीम भाई तुसा कदन वापस आसो ते कदन साडे घर दा काम फाइनल करे सो, क्योंकि असा हुण जड़ा ना काफ़ी तंग है पे इस किजाड़ तो, ये छोटे छोटे चीज़ां को संभालण तो, ते हर चीज़ में बड़ी बुरी ते ओवर जी लगती खड़ी है। तो मेरी कोशिश है कि जल्द से जल्द एक मुकाया वे तो फाइनल किया वे तो उन्होंने पूछे मैं कदन आसो तो ना कि भजन आसा इनशाला सुबह कुलखानी कट्ठे खासो, कुलखानी तो बाद वाला परसों दीवार इनशाला थोड़ा काम असा स्टार्ट कर रहे घर का। ਇਹ ਮੈਂ ਸਾਰੀ ਮਿਹਨਤ ਕਰਵਾਉਂਦਾ ਪਿਆ ਤੇ ਇਹਨਾਂ ਕੋ ਇੱਕ ਟੱਕ ਮਾਰ ਕੇ ਸਾਰੇ ਜਿੱਤਦਾ ਪਿਆ। ਇਹ ਵਧਾਵੇ ਸਾਡਾ ਤੂੰ ਜਿੱਤ ਗਿਆ ਨਾ ਪੂਰਾ ਚੱਕ ਜਿੱਤ ਗਈ। ਇਹ ਵਧਾਵੇ ਸਾਡਾ ਇਹ ਲਾਈਨ ਕਿਹੜੀ ਹੈ ਇਹਦੀ ਯਾਰ ਇਤਨੀ ਨਜ਼ਦੀਕ ਇਹ ਗੁਲਟੀ ਹੈ ਗੁਲਟੀ ਇਹ ਇੱਕ ਟੱਪਾ ਓਹ ਇਹ ਅਦਲੀ ਕਿਹਦੀ ਮਾਰਨੀ ਹੈ ਇਹ ਅਦਲੀ ਮੰਤਾ ਦੀ ਵਾਰੀ ਉਹ ਤੁਮਾਰੀ ਹੈ पूरे करो वाला इंशाल्लाह नवी ते वड्डी एक पार्टी अरेंज करेसो ते वाला मिलसे इंशाल्लाह नवी वीडियो नाल। तब तक के लिए अल्लाह हाफिज़।